ਸਰਦੀਆਂ ਦਾ ਮੌਸਮ ਆ ਗਿਆ ਹੈ, ਇਹਦੇ ਵਿੱਚ ਖੰਘ ਸਾਨੂੰ ਬਹੁਤ ਤੰਗ ਕਰਦੀ ਹੈ। ਇਹਦੇ ਲਈ ਅਸੀਂ ਇੱਕ ਮੈਡੀਸਨ ਬਣਾਈ ਹੈ 5 ਚੀਜ਼ਾਂ ਨਾਲ। ਇੱਕ ਗੁੜ, ਅਦਰਕ, ਹਰੀਆਂ ਇਲਾਇਚੀਆਂ, ਕਾਲੀਆਂ ਮਿਰਚਾਂ ਤੇ ਅਜਵੈਨ। ਗੁੜ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਉਬਾਲ ਲੈਣਾ ਹੈ। ਜਦੋਂ ਗੁੜ ਉਬਲਣ ਲੱਗ ਜੇ ਚੰਗੀ ਤਰ੍ਹਾਂ, ਉਦੋਂ ਇਹਦੇ ਵਿੱਚ ਇਹ ਚਾਰੇ ਚੀਜ਼ਾਂ ਪਾ ਦੇਣੀਆਂ ਹਨ ਪੀਸ ਕੇ। ਫਿਰ ਇਸ ਤੋਂ ਬਾਅਦ 5-7 ਮਿੰਟ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲਣਾ ਹੈ। ਇਹ ਸਰਪ ਜਿਹਾ ਬਣ ਜਾਣਾ ਹੈ। ਇਸ ਨੂੰ ਤੁਸੀਂ ਸਵੇਰੇ ਸ਼ਾਮ ਲਿਓ। ਬਣਨ ਤੋਂ ਬਾਅਦ ਇਹ ਇਸ ਤਰ੍ਹਾਂ ਦਾ ਦਿਖਣ ਲੱਗ ਜਾਂਦਾ ਹੈ। ਇਸ ਨੂੰ ਤੁਸੀਂ ਖਾਓ ਅਤੇ ਆਪਣੀ ਫੈਮਿਲੀ ਨੂੰ ਖਿਲਾਓ। 100% ਮੈਂ ਗਰੰਟੀ ਨਾਲ ਕਹਿੰਦੀ ਹਾਂ ਤੁਹਾਡੀ ਖੰਘ ਨੂੰ ਆਰਾਮ ਆ ਜਾਏਗਾ, ਕਿਉਂਕਿ ਇਹ ਅਸੀਂ ਨੁਸਖਾ ਅਜਮਾਇਆ ਹੋਇਆ ਹੈ। ਥੈਂਕ ਯੂ।